ਹੈਲੋ ਫਰੈਂਡਸ, ਅੱਜ ਅਸੀਂ ਕਰਨ ਜਾ ਰਹੇ ਹਾਂ ਚੈਲੰਜ ਗੈਸ ਦਾ ਡਾਇਲੌਗ। ਤੇ ਅਸੀਂ ਦੋ ਗਰੁੱਪਾਂ ਵਿੱਚ ਟੀਮ ਬਣਾਈ ਹੋਈ ਆ ਤੇ ਇੱਕ ਬੱਚਿਆਂ ਦੀ ਔਰ ਇੱਕ ਮੰਮੀ ਪਾਪਾ ਦੀ। ਤੇ ਅਸੀਂ ਵੀ 4 ਡਾਇਲੌਗ ਰੱਖੇ ਆ ਤੇ ਇਹਨਾਂ ਨੇ ਵੀ 4 ਡਾਇਲੌਗ ਕੀਤੇ ਆ। ਹੁਣ ਬਾਕੀ ਤੁਸੀਂ ਵੀਡੀਓ ਦੇਖਿਓ, ਸਸਪੈਂਸ ਅਸੀਂ ਹੁਣ ਨਹੀਂ ਸਾਰਾ ਦਿਖਾਉਣਾ ਹੈਗਾ। ਸਾਡੀ ਪੂਰੀ ਵੀਡੀਓ ਨੂੰ ਲਾਸਟ ਤੱਕ ਐਂਡ ਤੱਕ ਦੇਖਿਓ ਤੇ ਜੇ ਵਧੀਆ ਲੱਗੇ ਲਾਈਕ ਕਰਿਓ, ਲੱਗਿਆ ਤਾਂ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਓਕੇ, ਗਾਣਾ ਲਾ ਲਿਆ। ਜੇ ਕੁਝ ਨਹੀਂ ਸਿਮਰਨ ਪੜਨ ਚ ਔਖਾ ਲੱਗਿਆ ਤਾਂ ਮੈਨੂੰ ਪੁੱਛ ਲਈ। ਆਈ ਅੱਜ ਆਈ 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 ਆਲੀ ਨਹੀਂ ਆਈ ਆਈ ਆਲੂ ਆਈ ਆਈ 30 secondi। ਆਈ ਏਲੀਅਨ ਅੱਗੇ ਬੋਲਦੇ ਸ਼ਾਇਦ ਸਮਝ ਜਵੇ। I love my India. ਇਟਲੀ ਸੌਰੀ, ਪੂਰਾ ਟਾਈਮ ਤੇ ਹੋਇਆ ਕਿਆ ਪੂਰੇ ਟਾਈਮ ਤੇ खोल ਬੋਲ ਹੁਣ ਪੂਰਾ ਪੂਰਾ ਬੋਲ। पूरा बोल। I love my India ਪਰ ਉਹ ਪੂਰਾ ਟਾਈਮ ਹੋ ਗਿਆ ਸੀ। ਪੁਆਇੰਟ ਨਹੀਂ, ਸਿਰਫ ਇਹਨਾਂ ਨੂੰ 1 ਪੁਆਇੰਟ ਮਿਲੇਗਾ। ਨਾ ਨਹੀਂ ਠੀਕ ਆ, ਪੂਰਾ ਮਿਲੇਗੇ 2 ਪੁਆਇੰਟ। ਸਿਮਰਨ ਦੇ ਚੰਗੀ ਤਰ੍ਹਾਂ ਲਾਓ, ਇਹ ਬਹੁਤ ਜ਼ਿਆਦਾ ਰੌਂਡੀ ਪਿੱਟਦੀ ਆ। मैंने वेरो है। ਹਾਂ समझ ध्यान रखिए कि दिमाग है ना अलर्ट रखिए बहुत। ਓਕੇ ਹੁਣ ਗੁਰਜੋਤ ਸਿਮਰਨ ਨੂੰ ਦੱਸੇਗਾ ਤੇ ਸਿਮਰਨ ਓਕੇ ਓਕੇ टेंशन हाँ टेंशन ਮਿੱਤਰਾ नहीं ਮਿੱਤਰਾ टेंशन नहीं ਮਿੱਤਰਾ मत ਟੈਨਸ਼ਨ ਮਿੱਤਰਾ क्या ਮਿੱਤਰਾ वीर जी ਟੈਨਸ਼ਨ ਮਿੱਤਰਾ ਨੇੜੇ ਜਾ ਕੇ ਟੈਨਸ਼ਨ ਮਿੱਤਰਾ टेंशन ਮਿੱਤਰਾ वी ਮਿੱਤਰਾ वी 20 ਮਿੱਤਰਾ secondi। टेंशन ना ਮਿੱਤਰਾ ਟੈਨਸ਼ਨ ਮਿੱਤਰਾ टेंशन नहीं 10 ਮਿੱਤਰਾ 9 8 ਮਿੱਤਰਾ 6 5 ਮਿੱਤਰਾ 4 3 टेंशन पत 2 ਮਿੱਤਰਾ 1 ਬਸ। ਮਾਮਾ ਮੀਆ क्या था ਟੈਨਸ਼ਨ ਮਿੱਤਰਾਂ ਨੂੰ ਹੈ ਨਹੀਂ। ਓ ਨਿਊ Song ਦਿਲਜੀਤ ਦਾ ਨਾਲੇ बहुत जोर के गाना बजता है। ਤੁਹਾਡੇ ਵਾਲਾ ਹੋ ਗਿਆ, ਸਾਡਾ ਰਹਿ ਹਾਂ, ਚਲੋ ਤੂੰ ਰਾਈਮ ਸ਼ੁਰੂ ਕਰਤਾ। ਐਵਰੀ ਕਿਆ ਇੰਗਲਿਸ਼ ਏ ਮੰਮਾ ਕੁਛ ਨਹੀਂ ਸੁਣਦਾ, ਕੁਛ ਵੀ ਐਵਰੀ ਐਵਰੀ ਐਵੀ ਐਵਰੀ ਐਵੀ ਐਵਰੀ ਐਵੀ ਐਵਰੀ ਐਵੀ ਦੇ ਐਵਰੀ ਮੰਮਾ हजारे नहीं कर ਸੰਡੇ ਐਵੀ ਨਹੀਂ ਐਵਰੀ ਐਵੀ ਐਵਰੀ ਐਵੇ ਐਵਰੀ ਐਵੀ ਐਵਰੀ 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 ਅਵਲੀ ਐਵਰੀ ਐਵੇਂ ਐਵਰੀ ਇੰਗਲਿਸ਼ ਦਾ ਇੰਗਲਿਸ਼ ਓਕੇ ਇੰਗਲਿਸ਼ मम्मा इशारे नहीं करने। ਓਕੇ ਐਵਰੀ मम्मा हाथ पीछे। ਗਿਆ ਇਜ਼ ਸੰਡੇ ਕੁਛ ਨਹੀਂ ਸੁਣਦਾ। ਐਵਰੀ ਡੇ ਇਜ਼ ਸੰਡੇ संडे ਐਵੀ एवी ਕਿਆ ਐਵੀ ਕਰੀਏ ਸੁਣਦਾ ਹੀ ਕੁਝ ਨਹੀਂ ਤਾਂ ਇੰਨੀ ਉੱਚੀ ਲਾਊਡ 뮤직, ਉਹਨੇ ਗਾਣਾ ਵੀ ਇਹੋ ਜਿਹਾ ਲਾਇਆ, 뮤직 ਇਹੋ ਜਿਹਾ ਲਾਇਆ, ਕੁਛ ਨਹੀਂ ਸੀ ਸੁਣਦਾ। ਚਲੋ ਹੁਣ ਮੇਰੀ ਵਾਰੀ ਆ ਗਈ ਆ। ਨਿਊ ਇਲੂ ਨਿਊ ਹਿੰਦੂ ਨਿਊ ਇਲੂ ਨਿਊ ਫੈਰਾਰੀ ਦੀ ਸਵਾਰੀ। ਇਲੂ ਨਿਊ ਤੂੰ ਹੀ ਇਤਰੂ ਨਿਊ ਫੈਰਾਰੀ ਦੀ ਸਵਾਰੀ। ਨਿਊ ਕਿਉਂ
न्यू इलू Stop. न्यू फिरारी दी सवारी जो ही नहीं पता लगता शायद थोड़ा आगे बोल दो फेरारी हो बोल देंगे सारा बोल लिया मैं तो यार गाना इतना तेज चलता है। म्यूजिक है ना लाउड Mamma वाइज mia. ਹੁਣ ਗੁਰਜੋਤ ਨੇ ਲਾਇਆ ਹੈੱਡਫੋਨ ਤੇ ਸਿਮਰਨ ਬੋਲੇਗੀ ਡਾਇਲੌਗ टाइम शुरू हो गया तारक डैडी तारक दाल तारक दाल बाट ली तारक मेहता का उल्टा चश्मा काचू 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 तारक डैडी ਅਸੀਂ ਜਿਹੜਾ ਰੋਜ਼ ਦੇਖਦੇ ਆ ਤਾਰਕ हॉली बोल हॉली तारक तारक एक वर्ड करके बोल कुछ नहीं समझ आना तारक दाल तारक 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 मेहता मेहता का उल्टा चश्मा का उल्टा चश्मा हाँ, तारक मेहता का ਬਰਾਵੀਸੀਮੋ यार ਹੁਣ ਆਪਾਂ ਸਿਮਰਨ ਦੇ ਕੰਨਾਂ ਵਿੱਚ ਲਾਏ ਨੇ ਹੈੱਡਫੋਨ सिमरन दी बारी है ਤੇ Start कर दो? ਓਕੇ ओके सिमरन टाइम स्टार्ट कर लगी है कर चक लेना ओके बस टाइम स्टार्ट नाउ मोटू मोटू पतलू पतलू की जोड़ी मोटू पतलू की जोड़ी तेरे सुनता है ना नहीं अरे गाना क्यों नहीं सुनता है ना सुनता है ਗਾਣਾ ਚੱਲਦਾ ਹੈ हाँ गाना चल रहा है अच्छे तक आवाज होती है तो सुनता होना पता नहीं ਯਾਰ ਐਡੀ ਛੇਤੀ ਕਿੱਦਾਂ ਪਤਾ ਲੱਗ ਗਿਆ शादी कितना मजा लग गया पर मैं जब हूँ तो इसमें तो हमेशा तो बहुत मोटू आपने तो बात निकल दिया बाहर ਨੂੰ ਤੁਸੀਂ ਇੰਨੇ ਸੌਖੇ ਸੌਖੇ ਕਹਿ ਕੇ ਪਵਾਤੇ ਆ ਇਹਨਾਂ ਨੂੰ ਤਾਂ ਹੀ ਨੰਬਰ ਆਇਆ ਪੁਆਇੰਟ ਆਇਆ ਅਸੀਂ ਹੈਗੇ ਜਿਹੜੇ ਨਾਰਮਲ ਚੀਜ਼ਾਂ ਪਾਈਆਂ ਸੀ ਇਹਨਾਂ ਨੇ ਪਤਾ ਕਿੱਥੋਂ ਲੱਭ ਲੱਭ ਕੇ ਪਾਇਆ ਸਾਨੂੰ चलो चलो हुन टाइम स्टार्ट करो ਲਿਆ ਬਟਰਫਲਾਈ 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 ਪਹੇਲੀ ਬਟਰਫਲਾਈ ਪਿੰਡਾ ਵੱਲ ਬਦਰੀਨਾਥ ਬਟਰਫਲਾਈ ਬਾਲੀਵਾਲ ਬਟਰਫਲਾਈ ਬਲਾਈਤੀ ਬਟਰਫਲਾਈ ਪਹਿਲੀ ਵਾਰ ਬਟਰਫਲਾਈ ਬਟਰਫਲਾਈ ਪੰ ਬਟਰ ਬਰਾਲੀ ਬਟਰ ਮੈਨੂੰ ਸਮਝ ਆਉਂਦਾ ਮੈਨੂੰ ਪਤਾ ਨਹੀਂ ਲੱਗਦਾ ਕੁਝ बटरफ्लाई फूल बटरफ्लाई फूल पर बैठी है बटरफ्लाई फूल पर बैठी है बटरफ्लाई ਮੈਨੂੰ ਸਮਝ ਨਹੀਂ ਆਉਂਦਾ ਕਿ ਇੱਕ ਵਾਰ ਵਾਲੇ ਦੋ ਆ ਤਿੰਨ 1 2 3 4 4 ਚਾਰ पहला बटरफ्लाई डैडी इशारे नहीं करने हाथ पीछे बटरफ्लाई ਪਹਿਲੀ ਵਾਰ बटरफ्लाई बटरफ्लाई हो गया ਮੈਨੂੰ ਕੁਝ ਸਮਝ ਨਹੀਂ ਆਉਂਦਾ ਪਤਾ ਹੀ ਨਹੀਂ क्या था क्या था क्या बटरफ्लाई फूल पर बैठी है बटरफ्लाई बोलता था ਪਤਾ ਹੀ ਨਹੀਂ ਮੈਂ ਮੂੰਹ ਜੇ ਮੈਨੂੰ ਸਮਝ ਨਹੀਂ ਆਉਂਦਾ ਮੈਨੂੰ ਆਇਆ ਬੋਰੀ ਵਾਲੀ ਮੈਨੂੰ ਬੋਰੀ ਵਾਲੀ ਲੱਗੀ ਹੈ ਬੋਰੀ ਵਾਲੀ मम्मा ने इंडिया की सारी सिटियां बोलती हैं चलो हुन अगला राउंड आ गाना स्टार्ट कर दो खड़ जा ਮੈਨੂੰ ਪਤਾ ਹੀ ਲੱਗਿਆ ਓਕੇ स्टार्ट ओके ओके जो चोर जो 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 चोर जो बोले क्या दोबारा बोलो जो बोले कुंडी खोले मम्मा इशारे नहीं कर खिड़की खोल दरवाजा जो बोले कुंडी खोले दरवाजा खुला खिड़की खुली खुली खिड़की जो डैडी साडे घर दे दरवाजे खोलते बोले कुंडी खोले जो वो नहीं कर सकते हाँ, सिर्फ आ गया। जो बोले दो हाँ हाँ सही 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 दो दो सही जो बोले कुंडी खोले
2 ਜੋ ਕਿੰਨੀ ਸ਼ਰਮ ਦੀ ਗੱਲ ਆ, ਮਮਾ ਡੈਡੀ ਤੋਂ ਇੱਕ ਵੀ ਨਹੀਂ ਹੋਇਆ। ਮਮਾ ਡੈਡੀ ਤੋਂ ਇੱਕ ਵੀ ਨਹੀਂ ਹੋਇਆ। ਜੋ ਬੋਲੇ ਕੁੰਡੀ ਖੋਲੇ। ਹੁਣ ਦੱਸੋ ਤੁਹਾਨੂੰ ਕਿਆ ਸੁਣਦਾ ਸੀ? ਤੁਹਾਨੂੰ ਕਿਆ ਤੂੰ ਸੁਣਦਾ? ਜਿਹੜਾ ਜੋ ਬੋਲਦੀ ਸੀ ਨਾ ਮੈਨੂੰ 2 ਸੁਣਦਾ 2 ਮੈਂ ਤਾਂ ਇਹਦਾ 2 ਕਹੀ ਗਿਆ। ਓ ਇਹਨਾਂ ਨੇ ਪਤਾ ਨਹੀਂ ਕਿੱਦਾਂ ਪੁੱਛ ਲਿਆ, ਜੋ ਬੋਲੇ ਉਹ ਕੁੰਡੀ ਖੋਲੇ। ਅਸਲ ਵਿੱਚ ਵੀ ਨਹੀਂ ਤਾਂ ਪਤਾ ਲੱਗਣਾ ਹੈਗਾ। ਸਹੀ ਗੱਲ ਹੈ। ਹੁੰਦਾ ਹੈ ਜਿਹੜਾ ਬੋਲੂਗਾ ਉਹ ਦਰਵਾਜ਼ਾ ਖੋਲੂਗਾ, ਜੋ ਬੋਲੇ ਉਹ ਕੁੰਡੀ ਖੋਲੇ। ਕਿੰਨੇ ਪੁਆਇੰਟ ਹੋਏ ਤੁਹਾਡੇ? 3 ਸਾਡੇ ਕੋਈ ਪੁਆਇੰਟ ਨਹੀਂ। ਬਾਕੀ ਸਾਰੇ ਜਣੇ ਆਪਣੇ ਆਪਣੇ ਘਰ ਇਹ ਚੈਲੰਜ ਜ਼ਰੂਰ ਕਰਕੇ ਦੇਖਿਓ। ਇੰਜੋਏ ਆ ਬਸ ਇੰਜੋਏ ਹੁੰਦਾ ਹੈ ਘਰ 'ਚ ਬੈਠੇ ਫੈਮਿਲੀ ਦੇ ਨਾਲ, ਬਸ ਹੋਰ ਕੁਝ ਨਹੀਂ। ਅੱਗੇ ਵੀਡੀਓ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਥੈਂਕ ਯੂ ਵੈਰੀ ਮਚ। ਹੈਲੋ ਓਕੇ ਬਾਏ ਬਾਏ।